यारी यहाँ पे एक आपने लो ना प्लेट भाई ਉਹਦੇ ਡਰ ਗਏ ਭਾਈ ਲੈ ਲੋ ਆ ਭਾਈ ਨੂੰ ਦੇ ਇਹਨੇ ਜਾਣਾ ਕਿਤੇ ਆਪਾਂ ਆਪਣੇ ਕੋਲ ਬੁਲਾਣਾ ਹੈ ਇਧਰ ਹੋਈ ਕਿੱਥੇ ਆ ਲੈ ਫੜ ਵਾਹ ਨਹੀਂ ਆ ਇਧਰ ਵੀ ਪੜ ਦੋ ਹੈਲੋ ਆਪਾਂ ਬਹੁਤ ਜਲਦੀ ਕੇ ਗਏ ਨੇ ਬਹੁਤ ਕਾਲੇ ਨੇ ਬੱਚਾ ਲੋਕ ਘਰ ਸਕਦੇ ਭਰਾ ਬੱਚਾ ਲੋਕ ਨਹੀਂ ਬੈਠ ਕੇ ਬੋਲਣਾ ਹੈ ਇਹ ਉਹ ਮਾਰ ਦੀ ਹੋ ਗੱਲ ਦੋ ਜੇ ਦੋ ਦੇ ਕੇ ਆ ਰਹੇ ਨੇ ਅਨੇ ਵੀ ਜਾਣਾ ਇਹ ਵੀ ਨਾ ਲੈ ਕੇ ਜਾਣਾ ਇਹਨਾਂ ਨੂੰ ਅੱਛੀ ਲੈ ਰਹੇ ਮਿਹਰਬਾਨੀ एक हालात बड़ा काम करे ਜਿਹੜੇ ਹੋਣੇ ਆ ਇਹ ਕਿਤੇ ਦੇਖਦਾ ਯਾਰ ਪੈਂਦੇ ਹੋ ਯਾਰ ਯਾਰ ਇਹ ਆ ਬੜੇ ਬਣਾਏ ਗਿਆ